ਅਗਵਾਈ ਹੇਠ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਪੰਜਾਬ ਸਰਕਾਰ ਵੱਲੋਂ ਕਿਸਾਨ ਦੇ ਕਰਜ਼ੇ ਮਾਫ਼ ਕਰਵਾਏ, ਆਪਣੇ ਵਾਅਦੇ ਨੂੰ। ਅੱਜ ਜਿਹੜਾ ਰੋਡ ਸ਼ੋਅ ਗੁਰਜੀਤ ਸਿੰਘ ਔਜਲਾ ਜੀ ਦਾ, ਇਹ ਇੱਕ ਇਤਿਹਾਸਕ ਪੰਜਾਬ ਦੇ ਵਿੱਚ ਇੱਡਾ ਵੱਡਾ ਰੋਡ ਸ਼ੋਅ ਅਸੀਂ ਨਹੀਂ ਵੇਖਿਆ ਜਿਹੜਾ ਅੱਜ ਅਸੀਂ ਦੇਖਣ ਜਾ ਰਹੇ ਹਾਂ। ਔਰ ਲੋਕਾਂ 'ਚ ਉਤਸ਼ਾਹ ਔਰ ਲੋਕਾਂ ਨੇ ਮਨ ਬਣਾ ਲਿਆ ਵੀ ਅੰਮ੍ਰਿਤਸਰ ਦੀ ਸੀਟ ਤੋਂ ਗੁਰਜੀਤ ਸਿੰਘ ਔਜਲੇ ਨੂੰ ਸਾਰਿਆਂ ਨੂੰ ਵੱਧ ਵੋਟਾਂ ਦੇ ਜਿਤਾਉਣਾ ਔਰ ਪੰਜਾਬ ਦੇ ਵਿੱਚ ਇੱਕ ਹਿਸਟਰੀ ਕ੍ਰੀਏਟ ਕਰਨੀ ਹੈ। ਸਾਰਿਆਂ ਨੂੰ ਵੱਧ ਵੋਟ ਅੰਮ੍ਰਿਤਸਰ ਹਲਕੇ ਦੀ ਲੋਕ ਸਭਾ ਦੀ ਹੋਏਗੀ, ਇਹ ਆਉਣ ਵਾਲੇ ਸਮੇਂ 'ਚ ਨਜ਼ਰ ਆ ਰਿਹਾ। ਮੈਂ ਕੀ ਕਹਿਣਾ ਜੀ, ਪੁਰੀ ਸਾਹਿਬ ਹੈ ਹੀ ਪਾਰਦੇ ਨੇ, ਉਹਨਾਂ ਨੂੰ ਕੋਈ ਜਾਣਦਾ ਨਹੀਂ, ਉਹਨਾਂ ਨੇ ਆਪੇ ਹੀ ਚਲੇ ਜਾਣਾ, ਲੋਕਾਂ ਨੇ ਹੀ ਤੋੜ ਦੇਣਾ ਜੀ। ਲੋਕਾਂ ਦਾ ਮਨ ਬਣ ਚੁੱਕਾ ਗੁਰਜੀਤ ਸਿੰਘ ਔਜਲੇ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਲੋਕ ਸਭਾ 'ਚ ਭੇਜਣਾ। ਬਹੁਤ ਵੱਡਾ ਮਤਲਬ ਇੱਕ ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਆ ਪਾਰਟੀ ਪ੍ਰਤੀ, ਕੈਪਟਨ ਅਮਰਿੰਦਰ ਸਿੰਘ ਦੇ ਨੀਤੀਆਂ ਪ੍ਰਤੀ। ਹਰਪ੍ਰੀਤ ਸਾਹਿਬ ਅਜਨਾਲਾ ਜੀ, ਅੱਜ ਇੱਥੇ ਅਸੀਂ ਅਰਦਾਸ ਤੋਂ ਸ਼ੁਰੂ ਕੀਤਾ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਅਰਦਾਸ ਬੇਨਤੀ ਕਰਕੇ ਅੱਜ, ਕਿਉਂਕਿ ਅਖੀਰਲਾ ਪੜਾਅ ਆ ਸਾਡਾ ਔਰ ਅਖੀਰਲੇ ਪੜਾਅ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਮਤਲਬ ਇੱਥੋਂ ਸ਼ੁਰੂ ਹੋ ਕੇ ਅਤੇ ਜ਼ਿਲ੍ਹੇ ਵਾਲੇ ਬਾਗ ਅਸੀਂ ਮੱਥਾ ਟੇਕਣਾ ਹੈ। ਸੋ ਮੈਂ ਤਾਂ ਆਇਆ ਜੀ ਉਮੀਦਾਂ ਦੇ ਭਰ, ਅਜਨਾਲਾ ਸਾਹਿਬ ਦੇ ਪਿਆਰ ਕਰਨ ਵਾਲੇ ਲੋਕ ਸਾਰੇ ਅੱਗੇ ਤੁਹਾਡੇ ਸਾਹਮਣੇ ਹੀ ਆ ਔਰ ਕੰਮਾਂ ਦੇ ਉੱਤੇ ਲੋਕਾਂ ਮੋਹਰ ਲਾਈ ਹੈ। ਪੁਰੀ ਸਾਹਿਬ ਕੋਲ ਟਾਈਮ ਹੈਗਾ ਸੀ, ਚੁੱਕ ਲੈਂਦੇ, ਹੁਣ ਦੇ ਕੇ ਲੈਣਾ ਰਾਜ ਸਭਾ ਦੇ ਕੇ ਰਹਿਣਾ ਹੀ ਇਹਨਾਂ ਨੇ, ਹੋਰ ਤਾਂ ਕੁਛ ਹੋਣਾ ਨੀ। ਹੁਣ ਮਜੀਠੀਆ ਸਾਹਿਬ ਚ ਅੰਗਰੇਜ਼ ਬੋਲਦੇ, ਮਜੀਠੀਆ ਨੀ ਬੋਲਦਾ, ਕਿਉਂਕਿ ਅੰਗਰੇਜ਼ਾਂ ਦੇ ਭਗਤ ਨੇ ਸ਼ੁਰੂ ਤੋਂ, ਜਿਹਨਾਂ ਨੇ ਬਾਅਦ ਦੇ ਜਨਰਲ ਡਵੈਰ ਨੂੰ ਰੋਟੀਆਂ ਖਵਾਉਣ ਵਾਲਾ ਪਰਿਵਾਰ ਹੈ, ਉਹਨਾਂ ਦੀ ਅੰਗਰੇਜ਼ ਬੋਲਦੇ ਨੇ। ਅਸੀਂ ਤਾਂ ਪੰਜਾਬ ਆ, ਪੰਜਾਬੀ ਬੋਲਦੇ ਹਾਂ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਦੇ ਹਾਂ। ਜੇ ਮਜੀਠੀਆ ਸਾਹਿਬ ਨੂੰ ਕਿਸੇ ਦੇ ਪ੍ਰੋਬਲਮ ਆ, ਉਹ ਤਾਂ ਪੰਜਾਬ ਦਾ ਪ੍ਰੋਬਲਮ ਹੈ ਨਾ। ਉਹਨਾਂ ਨੂੰ ਐਮਪੀ ਬਣਦੇ ਪਹਿਲੇ ਕਿਹੜੇ ਦੋ ਜਿਹੜੇ ਕੰਮ ਕੀਤੇ ਜਾਣਗੇ ਜੀ? ਵੱਡੇ ਕੰਮ ਕਿਸਾਨ ਮਜ਼ਦੂਰ ਦੇ ਮਸਲੇ ਹੱਲ ਕਰਾਵਾਂਗੇ। ਇੰਡਸਟਰੀ ਸਾਡੇ ਬਹੁਤ ਮੁਸ਼ਕਲ ਆਈ ਹੈ, ਜਿਹੜਾ ਬੇਰੁਜ਼ਗਾਰੀ ਆ ਉਹ ਵੱਧਦੀ ਜਾਂਦੀ ਹੈ, ਉਹਦੇ ਵਾਸਤੇ ਆਵਾਜ਼ ਜਿਹੜੀ ਆ ਬੁਲੰਦ ਕੀਤੀ ਜਾਏਗੀ।